ਸਾਕੇ ਘੱਲੂ ਘਾਰੇ ਕਤਲੇਆਮ ਤੇ ਨਸਲਕੁਸ਼ੀਆਂ ਉਸ ਕੌਮ ਦੇ ਉੱਪਰ ਵਾਪਰਦੀਆਂ ਨੇ ਜਿਹੜੀ ਕੌਮ ਕਦੀ ਵੀ ਆਪਣੇ ਇਸ਼ਟ ਦੇ ਨਾਲ ਜਾਂ ਆਪਣੇ ਇਸ਼ਟ ਦੇ ਪ੍ਰਤੀ ਦੁਸ਼ਮਣ ਦੇ ਨਾਲ ਡਰ ਕੇ ਸਮਝੌਤਾ ਨਹੀਂ ਕਰਦੀ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਦੇ ਸੰਬੰਧ ਦੇ ਵਿੱਚ ਦਿਹਾੜਾ ਚੁਣਿਆ ਵਿਸਾਖੀ, ਵਿਸਾਖ ਦਾ ਦਿਨ ਕਿਉਂ ਚੁਣਿਆ? ਅੱਜ ਦੇ ਅਸੀਂ ਇਤਿਹਾਸਕਾਰਾਂ ਨੂੰ ਪੁੱਛੀਏ, ਕਹਿੰਦੇ ਜੀ ਕਣਕ ਦੀਆਂ ਵਾਢੀਆਂ ਹੋ ਚੁੱਕੀਆਂ ਹੁੰਦੀਆਂ, ਲੋਕ ਵਿਹਲੇ ਹੁੰਦੇ ਨੇ। ਹੁਣ ਬੰਦਾ ਪੁੱਛੇ ਕਿ ਜਿਹੜੇ ਸਮੇਂ ਦੇ ਵਿੱਚ ਇਹ ਘਟਨਾ ਵਾਪਰੀ ਉਦੋਂ ਤਾਂ ਪੰਜਾਬ 'ਚ ਝੋਨਾ ਲੱਗਦਾ ਹੀ ਨਹੀਂ ਸੀ, ਹੁਣ ਤਾਂ ਝੋਨਾ ਲਾਉਣ ਦੀ ਕਾਹਲੀ ਹੁੰਦੀ ਹੈ। ਉਦੋਂ ਪੰਜਾਬ ਦੇ 'ਚ ਮੱਕੀ, ਤਿਲ, ਜਵਾਰ, ਬਾਜਰਾ ਅਤੇ ਕਣਕ ਤੋਂ ਬਿਨਾਂ ਸਾਨੂੰ 18ਵੀਂ ਸਦੀ ਤੱਕ ਕਿਸੇ ਫਸਲ ਦਾ ਜ਼ਿਕਰ ਹੀ ਨਹੀਂ ਮਿਲਦਾ। ਜਿਹੜੀ ਪਰਮਲ ਦੀ ਬਾਸ ਗੁਰਬਾਣੀ 'ਚ ਹੁੰਦੀ ਕਿ ਪਰਮਲ ਹੁੰਦੀ ਸੀ, ਇਹ ਮੁਜ਼ੱਫਰਾਬਾਦ ਤੋਂ ਲੈ ਕੇ ਅਤਨਾ ਬੇਰਵਾ ਤੱਕ ਪਹਾੜੀ ਇਲਾਕਿਆਂ 'ਚ ਹੁੰਦੀ ਸੀ, ਜਿੱਥੇ ਛੋਟੀਆਂ ਛੋਟੀਆਂ ਜ਼ਮੀਨਾਂ ਨੂੰ ਅੱਜ ਵੀ ਸ਼੍ਰੀਨਗਰ ਦੀ ਬਾਸਮਤੀ ਮਸ਼ਹੂਰ ਹੈ। ਪਰਮਲ, ਪਰਮਲ ਕੀ ਬਾਸ ਉੱਥੋਂ ਹੀ ਆਉਂਦੀ ਹੈ ਕਿਉਂਕਿ ਖਾਦਾਂ ਨਹੀਂ ਪਾਉਂਦੇ, ਉੱਥੋਂ ਦੀ ਸੁਗੰਧ ਹੀ ਵੱਖਰੀ ਹੈ। ਉਦੋਂ ਪਰਮਲ ਜਿਹੜੇ ਝੋਨੇ ਦੇ ਜਿਹੜੇ ਹੈਗੀ ਖੇਤੀ ਉਹ ਤਾਂ ਉੱਥੇ ਹੁੰਦੀ ਸੀ, ਪੰਜਾਬ 'ਚ ਹੁੰਦੀ ਨਹੀਂ ਸੀ। ਅਸੀਂ ਕਹਿ ਤਾਂ ਨਹੀਂ ਜੀ ਕਿਸਾਨਾਂ ਨੇ ਝੋਨਾ ਲਾਉਣਾ ਹੁੰਦਾ ਸੀ, ਕਣਕ ਵੱਢੀ ਸੀ, ਵਿਹਲੇ ਸੀ, ਗੁਰੂ ਸਾਹਿਬ ਨੇ ਦਿਨ ਚੁਣ ਲਿਆ। ਨਹੀਂ, ਗੁਰੂ ਸਾਹਿਬ ਨੇ ਕੀਤਾ ਕੀ ਹੈ? ਗੁਰਦੇਵ ਪਾਤਸ਼ਾਹ ਨੇ ਸੰਗਤ ਨੂੰ ਬੁਲਾਇਆ ਹੈ ਵਿਸਾਖ ਵਾਲੇ ਦਿਨ, ਇੱਕ ਵਿਸਾਖ, ਅਤੇ ਗੁਰੂ ਸਾਹਿਬ ਨੇ ਕਰਨਾ ਕੀ ਹੈ? ਗੁਰੂ ਸਾਹਿਬ ਨੇ ਕਰਨਾ, ਗੁਰੂ ਸਾਹਿਬ ਨੇ ਸਿੱਖਾਂ ਨੂੰ ਕਿਹਾ ਹੈ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਖਾਲਸਾ ਪ੍ਰਗਟ ਕਰਨਾ ਸੀ, ਖਾਲਸਾ ਜੁਗਤ ਸੀ, ਅਤੇ ਜੁਗਤ ਨੂੰ ਪ੍ਰਗਟ ਕਰਨ ਦੇ ਵਾਸਤੇ ਸਿਧਾਂਤਕ ਤੌਰ 'ਤੇ ਉਹੀ ਦਿਨ ਚੁਣਿਆ ਜਾ ਸਕਦਾ ਜਿਸ ਦਿਨ ਜੋਤ ਪ੍ਰਗਟ ਹੋਈ ਹੋਵੇ। ਗੁਰੂ ਨਾਨਕ ਸਾਹਿਬ ਨਿਰੰਕਾਰ ਦੀ ਜੋਤ ਸੀ, ਵਿਸਾਖ ਦੇ ਪਹਿਲੇ ਦਿਨ ਨੂੰ ਪ੍ਰਗਟ ਹੋਏ, ਅਤੇ ਜੁਗਤ ਨੂੰ ਪ੍ਰਗਟ ਕਰਨ ਦੇ ਵਾਸਤੇ ਵੀ ਪਹਿਲਾ ਦਿਨ ਹੀ ਚੁਣਿਆ ਜਾਣਾ ਸੀ। ਇਹਦਾ ਕਿਸੇ ਇਹੋ ਜਿਹੇ ਫੈਸਟੀਵਲ ਨਾਲ ਕੋਈ ਸੰਬੰਧ ਨਹੀਂ। ਜਿਹੜਾ ਗੁਣ ਭਰਿਆ ਗੁਰੂ ਨਾਨਕ ਸਾਹਿਬ ਨੇ, ਉਹ ਕਿਹੜਾ ਗੁਣ ਸੀ? ਥਾਪਿਆ ਲਹਿਣਾ ਜੀਮ ਦੇ, ਜਿਉਂਦੇ ਜੀ ਲਹਿਣੇ ਨੂੰ ਅੰਗਦ ਬਣਾ ਦਿੱਤਾ। ਹੁਣ ਇਹੀ ਗੁਣ ਕਲਗੀਧਰ ਪਾਤਸ਼ਾਹ ਨੇ ਖਾਲਸੇ 'ਚ ਭਰਨਾ ਸੀ, ਅਤੇ ਪਾਤਸ਼ਾਹ ਕੀ ਕਹਿੰਦੇ ਨੇ? ਕਹਿੰਦੇ ਨੇ ਕਿ ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ ਪੂਰਾ, ਖਾਲਸਾ ਮੇਰੋ ਪਿੰਡ ਪ੍ਰਾਣ, ਖਾਲਸਾ ਮੇਰੀ ਜਾਨ ਕੀ ਜਾਨ, ਹਉ ਖਾਲਸੇ ਕੋ ਖਾਲਸਾ ਮੇਰੋ ਓਤ ਪੋਤ ਸਾਗਰ ਬੰਦੇਰੋ। ਸਾਡੇ ਕਾਵਿਕ ਸਰੋਤਾਂ ਦੇ ਵਿੱਚ ਇੱਕ ਸ਼ਬਦ ਮਿਲਦਾ ਹੈ, ਗੁਰਦੇਵ ਪਾਤਸ਼ਾਹ ਕਹਿੰਦੇ ਨੇ, ਮੋਹੇ ਬੇਨਤੀ ਪਾਂਚਨ ਆਗੇ ਹਮ ਸੇਵਕ ਤੁਮ ਸਤਿਗੁਰ ਲਾਗੇ। ਉਹੀ ਗੱਲ ਹੋ ਗਈ ਨਾ ਲਹਿਣਾ ਜੀ ਵਾਲੀ, ਹਮ ਸੇਵਕ ਗੁਰੂ ਸਿੱਖ ਅਤੇ ਖਾਲਸਾ ਗੁਰੂ। ਹੁਣ ਜਿਹੜਾ ਸਿਰ ਧਰ ਤਲੀ ਗਲੀ ਆਉਣ ਦੀ ਗੱਲ ਹੈ, ਇਹ ਵੀ ਤਾਂ ਜੋਤ ਨੇ ਕਹਿ ਦਿੱਤੀ ਸੀ ਨਾ, ਜੁਗਤ ਦੇ ਵਿੱਚ ਬਾਅਦ 'ਚ ਆਈ ਹੈ। ਜੋਤ ਨੇ ਪਹਿਲਾਂ ਕਹਿ ਦਿੱਤਾ ਸੀ, ਜੋਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ।